ਹੈਲੋ ਜੀ, ਸਤਿ ਸ੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਸਾਡੇ ਸਿੱਧੂ ਬਲੌਗ ਪੀਐਸ ਚੈਨਲ ਤੇ ਸਵਾਗਤ ਹੈ ਜੀ। ਤੇ ਅੱਜ ਬਣਾਵਾਂਗੇ ਜੀ ਆਪਾਂ ਖਾਂਸੀ ਲਈ ਦਵਾਈ, ਖੰਘ ਲਈ ਦਵਾਈ ਤੇ ਦੇਸੀ ਇਲਾਜ ਹੈ ਇਹ ਖਾਂਸੀ ਦਾ। ਪੁਰਾਣੀ ਤੋਂ ਪੁਰਾਣੀ ਖਾਂਸੀ ਬਲਗਮ ਵਾਲੀ ਹੈ ਜਾਂ ਆਪਾਂ ਨੂੰ ਸੁੱਕੀ ਖੰਘ ਆਉਂਦੀ ਹੈ ਤੇ ਉਹਦੇ ਲਈ ਇਹ ਬਹੁਤ ਫਾਇਦੇਮੰਦ ਆ, ਬਹੁਤ ਹੀ ਅਸਰਦਾਰ ਦਵਾਈ ਆ ਤੇ ਬਹੁਤ ਹੀ ਸਸਤੀ ਚੀਜ਼ ਆ। ਤੇ ਇੱਥੇ ਲਓ ਜੀ, ਆਪਾਂ ਤਵਾ ਕਰ ਲਿਆ ਗਰਮ ਗੈਸ ਤੇ ਰੱਖ ਕੇ। ਤਵਾ ਲੋਹੇ ਦਾ ਜਿਹੜਾ ਆਪਣੇ ਕੋਲੇ, ਆਪਾਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਆ ਕਿਉਂਕਿ ਆਪਾਂ ਰੋਟੀ ਪਰੌਂਠੇ ਬਣਾਉਂਦੇ ਰਹਿੰਦੇ ਹਾਂ ਤੇ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਓ। ਤੇ ਮੇਰੇ ਕੋਲੇ ਹੈਗਾ ਜੀ ਸੁਹਾਗਾ। ਇਹ ਬਹੁਤ ਹੀ ਸਸਤੀ ਚੀਜ਼ ਆ ਤੇ ਪੰਸਾਰੀ ਦੀ ਦੁਕਾਨ ਤੋਂ ਆਸਾਨੀ ਨਾਲ ਮਿਲ ਜਾਂਦੀ ਆ, ਸਿਰਫ 5-10 ਰੁਪਈਆਂ ਦੇ ਵਿੱਚ। ਇਹ ਹੈਗਾ ਜੀ ਸੁਹਾਗਾ। ਤੇ ਸੁਹਾਗਾ ਤੁਸੀਂ, ਮੇਰੇ ਕੋਲ ਤਾਂ ਇਹ ਥੋੜਾ ਜਿਹਾ ਟੁੱਟਿਆ ਹੋਇਆ ਸੀਗਾ ਤੇ ਤੁਸੀਂ ਜੇ ਇੱਕ ਸਾਬਤਾ ਪੀਸ ਮਿਲਦਾ ਤੇ ਉਸਨੂੰ ਤੋੜ ਕੇ ਤੋਂ ਇਸ ਤਰ੍ਹਾਂ ਦੀਆਂ ਡਲੀਆਂ ਜਿਹੜੀਆਂ ਰੱਖ ਦਿਓ ਤੁਸੀਂ ਤਵੇ ਦੇ ਉੱਪਰ। 2 ਡਲੀਆਂ 3 ਡਲੀਆਂ ਜਿੰਨਾ ਕੁ ਤੁਹਾਡਾ ਮਨ ਹੋਇਆ ਬਣਾਉਣੀ ਆ ਚੀਜ਼ ਅਸੀਂ ਦਵਾਈ। ਤੇ ਲਓ ਜੀ, ਹੁਣ ਇਹ ਪਿਘਲ ਜਾਊਗਾ ਤੇ ਪਾਣੀ ਦੀ ਤਰ੍ਹਾਂ ਹੋ ਜਾਊਗਾ ਇਹ ਚੰਗੀ ਤਰ੍ਹਾਂ। ਇਹ ਫੜਕੜੀ ਨਹੀਂ ਹੈਗੀ, ਇਹ ਸੁਹਾਗਾ ਜੀ। ਤੇ ਖੰਘ ਨੂੰ ਬਹੁਤ ਜਲਦੀ ਆਰਾਮ ਆਉਂਦਾ। ਕਈ ਵਾਰੀ ਆਪਾਂ ਨੂੰ ਰਾਤ ਨੂੰ ਖੰਘ ਛਿੜਦੀ ਆ ਤੇ ਆਪਾਂ ਰਾਤ ਨੂੰ ਵੀ ਜੇ ਦਵਾਈ ਨੂੰ ਖਾ ਲਾਂਗੇ, ਲੈ ਲਾਂਗੇ ਨਾ, ਤਾਂ ਬਹੁਤ ਹੀ ਅਸਰਦਾਰ ਦਵਾਈ ਆ। ਤੇ ਲਓ ਜੀ, ਆਪਾਂ ਤਵੇ ਦੇ ਉੱਪਰ ਰੱਖਤਾ ਇਹਨੂੰ ਤੇ ਤਵਾ ਗਰਮ ਆ ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਪਕਾਵਾਂਗੇ, ਇਹਨੂੰ ਖਿੱਲ ਕਰ ਲਾਂਗੇ ਸੁਹਾਗੇ ਨੂੰ। ਇਹ ਪਹਿਲਾਂ ਪਿਘਲ ਜਾਂਦਾ ਪਾਣੀ ਦੀ ਤਰ੍ਹਾਂ, ਜਿਵੇਂ ਪਾਣੀ ਹੁੰਦਾ ਨਾ ਇਸ ਤਰ੍ਹਾਂ ਪਿਘਲ ਜੂਗਾ ਤੇ ਉਸ ਤੋਂ ਬਾਅਦ ਇਹ ਜਾਣੀ ਕਿ ਖਿੱਲ ਬਣ ਜੂਗੀ ਇੱਕ ਖਿੱਲ ਦੀ ਤਰ੍ਹਾਂ। ਤੇ ਨਾਲੇ ਇਹ ਨਰਮ ਹੋ ਜੂਗਾ ਵੀ, ਜਾਣੀ ਕਿ ਆਪਾਂ ਜਦੋਂ ਇਹਨੂੰ ਤੋੜਾਂਗੇ ਤੇ ਬਿਲਕੁਲ ਹੀ ਇਹ ਪੀਸਿਆ ਜਾਊਗਾ। ਲਓ ਜੀ, ਆਪਾਂ ਇਸ ਤਰ੍ਹਾਂ ਹੀ ਬਣਾਵਾਂਗੇ ਇਹਨੂੰ। ਚੰਗੀ ਤਰ੍ਹਾਂ ਤੁਸੀਂ ਖਿੱਲ ਕਰਿਓ, ਇਹਨੂੰ ਕੱਚਾ ਨਾ ਰੱਖਿਓ। ਜੇ ਕੱਚਾ ਹੋਇਆ ਤਾਂ ਇਹ ਚੀੜਾ ਜਿਹਾ ਹੋ ਜਾਊਗਾ ਤੇ ਜੇ ਖਿੱਲ ਹੋ ਗਈ ਤੇ ਫਿਰ ਇਹ ਜਿਹੜਾ ਜਦੋਂ ਆਪਾਂ ਪੀਸਾਂਗੇ ਇਹਨੂੰ ਆਸਾਨੀ ਨਾਲ ਚਮਚੇ ਨਾਲ ਪੀਸਿਆ ਜਾਊਗਾ। ਬਸ ਇਹੀ ਨਿਸ਼ਾਨੀ ਹੈ, ਜਦੋਂ ਆਪਾਂ ਚਮਚੇ ਨਾਲ ਨੱਪਾਂਗੇ ਤੇ ਸਹੀ ਪੀਸਿਆ ਜਾਊਗਾ ਤੇ ਜੇ ਨਹੀਂ ਪੀਸਿਆ ਜਾਂਦਾ ਤੇ ਇਹ ਹਜੇ ਕੱਚਾ। ਤਾਂ ਦੇਖੋ, ਇਸ ਤਰ੍ਹਾਂ ਆਪਾਂ ਨੂੰ ਖਿੱਲ ਕਰ ਲੈਣਾ, ਚੰਗੀ ਤਰ੍ਹਾਂ ਸੇਕ ਲਵਾਵਾਂਗੇ। 10 ਮਿੰਟ ਲੱਗ ਜਾਣਗੇ, 9-10 ਮਿੰਟਾਂ ਦੇ ਵਿੱਚ ਇਹ ਬਣ ਜਾਂਦਾ। ਨਾਲੇ ਆਪਾਂ ਥੋੜਾ ਜਿਹਾ ਰੱਖਿਆ ਤਵੇ ਦੇ ਉੱਪਰ, 2-3 ਡਲੀਆਂ ਰੱਖੀਆਂ ਇਹ ਛੋਟੀਆਂ ਛੋਟੀਆਂ ਤੇ ਛੋਟੇ ਪੀਸ ਸੀ ਤੇ ਇਹਨੇ ਵੱਧ ਜਾਣਾ, ਫੁੱਲ ਜਾਣਾ ਜਾਣੀ ਕਿ ਇਹਨੇ। ਆ ਦੇਖੋ, ਇਹ ਪਾਣੀ ਉਹ ਨਾ ਬੁਲਬੁਲੇ ਜਿਹੇ ਬਣਨ ਲੱਗ ਜਾਣਗੇ ਉੱਪਰ ਇਹਦੇ। ਇਹ ਆਪਾਂ ਸਾਰੇ ਖਾ ਸਕਦੇ ਹਾਂ, ਬੱਚੇ ਵੀ ਖਾ ਸਕਦੇ ਆ, ਬਜ਼ੁਰਗ ਵੀ ਖਾ ਸਕਦੇ ਆ। ਤੇ ਸਾਰਿਆਂ ਨੂੰ ਅਸਰ ਕਰੂਗੀ ਦਵਾਈ। ਜਿਹੜੇ ਬੱਚੇ ਛੋਟੇ ਆ ਤੇ ਉਹਨਾਂ ਨੂੰ ਵੀ ਆਪਾਂ ਦੇ ਸਕਦੇ ਹਾਂ, ਮਤਲਬ ਸਾਲਕ ਦੇ ਬੱਚੇ ਨੂੰ ਵੀ ਦੇ ਸਕਦੇ ਹਾਂ ਦਵਾਈ ਇਹ। ਲਓ ਜੀ, ਆ ਦੇਖੋ, ਇਹ ਇਸ ਤਰ੍ਹਾਂ ਹੋ ਗਿਆ ਹੁਣ। ਤੇ ਉੱਡਣ ਜੇ ਲੱਗ ਗਿਆ, ਦੇਖੋ ਇਹ ਨਾ ਖਿੱਲ ਹੋ ਕੇ ਤੇ ਉੱਡਣ ਜੇ ਲੱਗ ਗਏ। ਖਿੱਲਾਂ ਜਿਹੀਆਂ ਬਣ ਜਾਣੀਆਂ, ਜਾਣੀ ਕਿ ਇਹਦੀਆਂ ਜਿਵੇਂ ਆਪਾਂ ਮੱਕੀ ਦੀਆਂ ਖਿੱਲਾਂ ਜਿਹੀਆਂ ਬਣ ਜਾਂਦੀਆਂ, ਇਸ ਤਰ੍ਹਾਂ ਫੁੱਲ ਜਾਣਾ ਇਹਨੇ। ਤੇ ਪਾਣੀ ਦੀ ਤਰ੍ਹਾਂ ਦੇਖੋ, ਪਹਿਲਾਂ ਪਿਘਲਿਆ ਇਹ ਬੁਲਬੁਲੇ ਜਿਹੇ ਬਣ ਬਣ ਕੇ। ਜਦੋਂ ਤੁਹਾਨੂੰ ਲੱਗਿਆ ਵੀ ਇਹ ਚੰਗੀ ਤਰ੍ਹਾਂ ਖਿੱਲ ਜਿਹਾ ਹੋ ਗਿਆ, ਥੱਲੇ ਵਾਲੇ ਪਾਸੇ ਉੱਪਰ ਨੂੰ ਹੋ ਗਿਆ, ਤੇ ਉਦੋਂ ਤੁਸੀਂ ਕਿਸੇ ਕਰਦਨਾ ਜਾਂ ਚਮਚੇ ਨਾਲ ਨਾ ਦੂਸਰੀ ਸਾਈਡ ਕਰ ਦਿਓ ਇਹਦੀ। ਆ ਦੇਖੋ, ਇਹ ਹਿੱਲਦਾ ਤਵੇ ਦੇ ਉੱਪਰ ਨਾ, ਆ ਪਾਣੀ ਜਿਹਾ ਬਣ ਕੇ ਹਿੱਲਣ ਲੱਗ ਜਾਂਦਾ, ਜਾਣੀ ਕਿ ਪਿਘਲ ਗਿਆ ਇਹ। ਆ ਦੇਖੋ, ਨੇੜੇ ਤੋਂ ਦੇਖੋ ਤੁਸੀਂ। ਇਹ ਛੋਟੀ ਜਿਹੀ ਚੀਜ਼ ਹੈ ਤੇ ਬਹੁਤ ਵੱਡਾ ਆਰਾਮ ਮਿਲਦਾ ਇਹਦੇ ਨਾਲ। ਪੁਰਾਣੇ ਸਮੇਂ ਦੇ ਵਿੱਚ ਨਾ ਇਸ ਤਰ੍ਹਾਂ ਦੀਆਂ ਦੇਸੀ ਦਵਾਈਆਂ ਹੁੰਦੀਆਂ ਸੀਗੀਆਂ ਤੇ ਇਸ ਤਰ੍ਹਾਂ ਹੀ ਆਪਾਂ ਨੂੰ ਜਦੋਂ ਸਿਹਤ ਦੇ ਵਿੱਚ ਮਿਲਾ ਕੇ ਖਾਣ ਨੂੰ ਦਿੰਦੇ ਸੀ ਤੇ ਆਪਾਂ ਨੂੰ ਆਰਾਮ ਮਿਲ ਜਾਂਦਾ ਸੀਗਾ। ਤੇ ਲਓ ਜੀ, ਆ ਦੇਖੋ, ਮੈਂ ਹੁਣ ਇਹ ਚਮਚੇ ਦੇ ਨਾਲ ਨਾ ਦੂਸਰੀ ਸਾਈਡ ਕਰਤੀ ਇਹਦੀ, ਜਿਹੜਾ ਚੰਗੀ ਤਰ੍ਹਾਂ ਪੱਕ ਜੇ, ਕੱਚਾ ਨਾ ਰਹੇ। ਬਸ ਤੁਸੀਂ ਇੰਨਾ ਧਿਆਨ ਰੱਖਿਓ ਵੀ 10 ਮਿੰਟ ਲੱਗ ਜਾਣ, 12 ਲੱਗ ਜਾਣ, 11 ਲੱਗ ਜਾਣ, ਤੁਸੀਂ ਚੰਗੀ ਤਰ੍ਹਾਂ ਇਹਨੂੰ ਪਕਾਇਓ। ਤੁਸੀਂ ਇੱਕ ਵਾਰੀ ਨੱਪ ਕੇ ਦੇਖਿਓ, ਜੇ ਤਾਂ ਤੁਹਾਨੂੰ ਐਂ ਲੱਗਿਆ ਵੀ ਇਹ ਪਾਊਡਰ ਦੀ ਤਰ੍ਹਾਂ ਬਣਦਾ ਸਮਝੋ ਇਹ ਪੱਕ ਗਿਆ। ਤੇ ਜੇ ਤੁਹਾਨੂੰ ਐਂ ਲੱਗਦਾ ਵੀ ਨੱਪੇ ਤੋਂ ਹਜੇ ਨਹੀਂ ਬਣਿਆ, ਚੀੜਾ ਜਿਹਾ, ਤੇ ਫਿਰ ਜਾਣੀ ਕਿ ਹਜੇ ਹੋਰ ਖਿੱਲ ਕਰਨਾ ਪਊਗਾ।
ਲਓ ਜੀ ਦੋਨਾਂ ਸਾਈਡਾਂ ਤੋਂ ਆਪਾਂ ਇਹਨੂੰ ਉਲਟ ਪੁਲਟ ਜੇ ਕਰਕੇ ਪਕਾ ਲਿਆ। ਦੇਖੋ ਆਪਾਂ ਨੱਪ ਕੇ ਜੇ ਦੇਖਾਂਗੇ ਇਸ ਤਰ੍ਹਾਂ, ਨਾਲੇ ਕਾਫੀ ਸਾਰਾ ਬਣ ਗਿਆ, ਵੱਧ ਗਿਆ, ਜਾਨੀ ਕਿ ਇਹ ਖਿੱਲ ਹੋ ਕੇ ਨਾ। ਤੁਸੀਂ ਨਾ ਤਵੇ ਦੇ ਉੱਪਰ ਵੀ ਇਸ ਤਰ੍ਹਾਂ ਪੀਸ ਸਕਦੇ ਆ ਚਮਚੇ ਨਾਲ, ਜਾਂ ਤੁਸੀਂ ਕੋਈ ਵੇਲ ਨਾਲ ਲੈ ਲਿਓ, ਕਿਸੇ ਵੀ ਚੀਜ਼ ਨਾਲ, ਤੁਸੀਂ ਲੱਕੜ ਦੀ ਚੀਜ਼ ਨਾਲ ਇਹਨੂੰ ਐ ਕਰਕੇ ਵੇਲਣੇ ਦੇ ਨਾਲ ਜਾਂ ਚਮਚੇ ਦੇ ਨਾਲ ਮਤਲਬ ਕਿ ਭੰਨ ਲਿਓ ਉਹਨੂੰ। ਜੇ ਤੁਸੀਂ ਭੰਨ ਕੇ ਰੱਖਣਾ ਤਾਂ ਪਾਊਡਰ ਬਣਾ ਕੇ ਰੱਖ ਲਿਓ ਉਹਦਾ, ਤੇ ਨਹੀਂ ਤੁਸੀਂ ਨਾਲ ਦੀ ਨਾਲ ਵੀ ਇਹਨੂੰ ਕੌਲੀ ਦੇ ਵਿੱਚ ਪਾ ਕੇ ਚਮਚੇ ਨਾਲ ਨੱਪ ਕੇ ਪਾਊਡਰ ਜਿਹਾ ਬਣਾ ਸਕਦੇ ਆ। ਕਿ ਨਰਮ ਹੋ ਗਿਆ ਪੂਰਾ ਤੇ ਬਹੁਤ ਜਲਦੀ ਬਣ ਜਾਣਾ। ਲਓ ਜੀ ਹੁਣ ਇਹਨੂੰ ਠੰਡਾ ਕਰ ਲਿਆ ਮੈਂ, ਤੇ ਵੇਲ ਨਾਲ ਲੈ ਲਿਆ। ਵੇਲਣੇ ਦੇ ਨਾਲ ਮੈਂ ਇਸ ਤਰ੍ਹਾਂ ਨੱਪ ਕੇ ਇਹਨੂੰ ਤੇ ਪੀਸ ਕਰ ਸਕਦੀ ਆ, ਵੀ ਪੀਸ ਨੂੰ ਮਣੀ ਪਾਊਡਰ ਬਣਾ ਲਓ ਇਹਦਾ। ਤੇ ਨਹੀਂ ਪਾਊਡਰ ਬਣਾਉਣਾ ਤਾਂ ਆਪਾਂ ਇਸ ਨੂੰ ਇਸ ਤਰ੍ਹਾਂ ਹੀ ਡੱਬੀ 'ਚ ਪਾ ਕੇ ਰੱਖ ਦਾਂਗੇ, ਤੇ ਨਾਲ ਦੇ ਨਾਲ ਆਪਾਂ ਥੋੜ੍ਹੀ ਜਿਹੀ ਡਲੀ ਚੱਕਾਂਗੇ ਤੇ ਬਣਾ ਕੇ ਤੇ ਖਾਣ ਲਈ ਰੱਖ ਲਾਂਗੇ। ਤਾਂ ਇੱਥੇ ਮੈਂ ਚਮਚੇ ਦਾ ਨਾ ਚੌਥਾ ਕੁ ਹਿੱਸਾ ਲਿਆ, ਜਿਹੜਾ ਆਪਾਂ ਖਾਣ ਵਾਲਾ ਚਮਚਾ ਹੁੰਦਾ ਨਾ ਉਹਦਾ ਚੌਥਾ ਹਿੱਸਾ, ਚੌਥੇ ਤੋਂ ਵੀ ਭਲਾ ਤੁਸੀਂ ਘੱਟ ਲੈ ਲਿਓ। ਤੇ ਜਿਵੇਂ ਤੁਸੀਂ ਵੱਡੇ ਬਜ਼ੁਰਗਾਂ ਨੂੰ ਦਿੰਦੇ 50 ਸਾਲ ਦੇ ਨੂੰ, 60-70 ਸਾਲ ਦੇ ਨੂੰ, ਤਾਂ ਤੁਸੀਂ ਚੌਥਾ ਕੁ ਹਿੱਸਾ ਬਸ ਚਮਚੇ ਦਾ ਦਿਓ। ਇਹ ਭਰ ਕੇ ਚਮਚਾ ਨਹੀਂ ਦੇਣਾ, ਜਾਣੀ ਕਿ ਇੱਕ ਚਮਚੇ ਦੇ 4 ਹਿੱਸੇ ਕਰ ਲਿਓ, ਤੇ 4 ਡੰਗਾਂ ਦੇ ਵਿੱਚ ਤੁਸੀਂ ਇਹ ਖਾ ਸਕਦੇ ਆ। ਭਲਾ ਤੁਸੀਂ ਮਤਲਬ ਕਿ ਚਮਚੇ ਦੇ ਉੱਪਰ ਪਾ ਕੇ ਥੋੜ੍ਹਾ ਜਿਹਾ ਪੀਸਿਆ ਹੋਇਆ ਤੇ ਉੱਪਰ ਸ਼ਹਿਦ ਪਾ ਕੇ ਤੁਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਖਾ ਸਕਦੇ ਆ। ਆ ਦੇਖੋ ਇਹ ਇੰਨਾ ਕੁ ਬਣ ਗਿਆ। ਇੱਕ ਚਮਚੇ ਦੇ 4 ਹਿੱਸੇ ਕਰਕੇ ਤੁਸੀਂ 4 ਦਿਨ ਲੈਣਾ, ਮਤਲਬ ਇੱਕ ਚਮਚਾ 4 ਦਿਨਾਂ ਦੇ ਵਿੱਚ ਖਾਣਾ। ਚੌਥਾ ਹਿੱਸਾ ਚਮਚੇ ਦਾ ਜਿਹੜਾ ਇਹ ਪਾਊਡਰ ਬਣਾਇਆ ਹੋਇਆ, ਇਹ ਵੱਡਿਆਂ ਵਾਸਤੇ ਆ। ਇਸ ਨੂੰ ਕਿ ਕੌਲੀ ਦੇ ਵਿੱਚ ਪਾ ਕੇ ਮੈਂ ਵਿੱਚ ਪਾ ਲੂੰਗੀ ਸ਼ਹਿਦ। ਪਹਿਲਾਂ ਇਹਨੂੰ ਮੈਂ ਚਮਚੇ ਦੇ ਨਾਲ ਨੱਪ ਲਿਆ, ਚੰਗੀ ਤਰ੍ਹਾਂ ਪੀਸ ਲਿਆ। ਤੇ ਜੇ ਤੁਸੀਂ ਬੱਚੇ ਨੂੰ ਦੇਣਾ ਤੇ ਬੱਚੇ ਨੂੰ ਜਾਨੀ ਕਿ ਇਹਦਾ ਵੀ ਚੌਥਾ ਹਿੱਸਾ ਦੇਣਾ। ਜਿਵੇਂ ਤੁਸੀਂ ਜਿੰਨੀ ਆ ਮੈਂ ਚੌਥਾ ਹਿੱਸਾ ਚਮਚੇ ਦਾ ਲਿਆ ਨਾ, ਇਸ ਦੇ ਵੀ 4 ਹਿੱਸੇ ਕਰ ਲਓ, ਬੱਚੇ ਨੂੰ ਫੇਰ ਦਿਓ ਤੁਸੀਂ। ਯਾਨੀ ਕਿ ਇੱਕ ਆਪਾਂ ਛੋਲਿਆਂ ਦਾ ਦਾਣਾ ਕਹਿ ਸਕਦੇ ਹਾਂ, ਉਦੋਂ ਵੀ ਛੋਟੀ ਡਲੀ ਲੈ ਕੇ ਤੁਸੀਂ ਬੱਚੇ ਨੂੰ ਦਿਓ, ਜਿਹੜਾ ਤੁਸੀਂ 2-3 ਸਾਲ ਦੇ ਬੱਚੇ ਨੂੰ ਦੇਣਾ। ਤੇ ਇੱਕ ਚਮਚਾ ਸ਼ਹਿਦ ਮਿਲਾ ਕੇ ਇਹਦੇ ਨਾਲ, ਤੇ ਸ਼ਹਿਦ ਮਿਕਸ ਕਰਕੇ ਚੰਗੀ ਤਰ੍ਹਾਂ ਤੇ ਤੁਸੀਂ ਇਹਨੂੰ ਖਾ ਲਓ। ਤੇ ਉੱਪਰੋਂ ਇਹਦੇ ਚਾਹ ਪੀ ਲਓ, ਦੁੱਧ ਪੀ ਲਓ ਗਰਮ, ਚਾਹ ਹੀ ਪੀਓ। ਜੇ ਤੁਸੀਂ ਦੁੱਧ ਨਾ ਪੀਓ, ਪਤਾ ਕੀ ਦੁੱਧ ਪੀਓਗੇ ਤਾਂ ਪੱਤੀ ਪਾ ਕੇ ਜਿਵੇਂ ਆਪਾਂ ਕਹਿ ਦਿੰਦੇ ਉਸ ਤਰ੍ਹਾਂ ਪੀਓ, ਤੇ ਦੁੱਧ ਨਾਲ ਵੀ ਬਲਗਮ ਬਣਦੀ ਹੈ। ਜੇ ਆਪਾਂ ਨੂੰ ਬਲਗਮ ਪਹਿਲਾਂ ਹੀ ਬਣੀ ਹੋਵੇ ਤਾਂ ਫਿਰ ਔਖਾ ਹੋ ਜਾਂਦਾ। ਤੇ ਇਸ ਕਰਕੇ ਤੁਸੀਂ ਥੋੜ੍ਹੇ ਜਿਹੇ 2 ਕੁ ਦਾਣੇ ਪੱਤੀ ਦੇ ਪਾ ਲਿਓ ਦੁੱਧ ਦੇ ਵਿੱਚ, ਤੇ ਜਾਂ ਤੁਸੀਂ ਚਾਹ ਬਣਾ ਕੇ ਪੀ ਸਕਦੇ ਆ ਗਰਮ ਉੱਤੋਂ ਦੀ। ਇਹਨੂੰ ਤੁਸੀਂ ਖਾ ਲਓ ਤੇ ਉਸ ਤੋਂ ਬਾਅਦ ਚਾਹ ਪੀ ਲਓ ਤੇ ਆਰਾਮ ਨਾਲ ਪੈ ਜਾਓ। ਉਸ ਤੋਂ ਬਾਅਦ ਪਾਣੀ ਨਾ ਪੀਓ ਤੁਸੀਂ 2 ਘੰਟੇ, ਤੇ ਬਹੁਤ ਜ਼ਿਆਦਾ ਆਰਾਮ ਮਿਲੂਗਾ ਜੀ। ਤੇ ਬੱਚੇ ਨੂੰ ਤੁਸੀਂ, ਤੁਹਾਨੂੰ ਦੱਸਿਆ ਵੀ ਬਿਲਕੁਲ ਥੋੜ੍ਹਾ ਜਿਹਾ ਦੇਣਾ, ਇੱਕ ਛੋਲਿਆਂ ਦਾ ਦਾਣਾ, ਚਣੇ ਦਾ ਦਾਣਾ ਜਿਵੇਂ ਆਪਾਂ ਕਹਿ ਸਕਦੇ ਹਾਂ, ਇੰਨਾ ਕੁ ਤੁਸੀਂ ਲੈਣਾ। ਤੇ ਬਸ ਉਹਨੂੰ ਪੀਸ ਕੇ ਤੁਸੀਂ 3-4 ਸਾਲ ਦੇ ਬੱਚੇ ਨੂੰ ਇੰਨਾ ਕੁ ਦੇਣਾ। ਜੇ ਉਸ ਤੋਂ ਵੀ ਛੋਟਾ ਬੱਚਾ ਤੇ ਉਸ ਤੋਂ ਵੀ ਅੱਧਾ ਕਰ ਦਿਓ, ਜਾਣੀ ਕਿ ਕਣਕ ਦੇ ਦਾਣੇ ਜਿੰਨਾ ਦੇ ਦਿਓ। ਸ਼ਹਿਦ ਮਿਲਾ ਕੇ ਤੁਸੀਂ ਉੱਪਰ ਦੀ ਦੁੱਧ ਪਿਲਾ ਦਿਓ। ਲਓ ਜੀ ਇਸ ਨੂੰ ਇਸ ਤਰ੍ਹਾਂ ਖਾ ਕੇ ਉੱਤੋਂ ਦੀ ਚਾਹ ਗਰਮ ਪੀ ਕੇ ਤੇ ਪਾਣੀ ਨਾ ਪੀਓ। ਜੇ ਵੀਡੀਓ ਪਸੰਦ ਆਈ ਤਾਂ ਚੈਨਲ ਸਬਸਕ੍ਰਾਈਬ ਕਰ ਦਿਓ, ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਬਹੁਤ ਹੀ ਆਸਾਨ ਤੇ ਸੌਖੇ ਤਰੀਕੇ ਨਾਲ ਇਹ ਖੰਘ ਦੀ ਦਵਾਈ ਬਣ ਜਾਂਦੀ ਆ। ਤੁਸੀਂ ਘਰ ਦੇ ਵਿੱਚ ਬਣਾ ਕੇ ਸਟੋਰ ਜਾਂ ਕਰਕੇ ਰੱਖ ਲਓ। ਮਤਲਬ ਇਹਨੂੰ ਸਰਦੀ ਮੁੱਕਦੀ ਨਹੀਂ, ਆਪਾਂ ਜੇ ਇੰਨੀ ਕੁ ਬਣਾਵਾਂਗੇ ਤੇ ਸਰਦੀ ਇਹ ਖਰਾਬ ਨਹੀਂ ਹੁੰਦੀ, ਕਿਸੇ ਡੱਬੀ ਦੇ ਵਿੱਚ ਪਾ ਕੇ ਰੱਖ ਸਕਦੇ ਹਾਂ। ਤੇ ਜਦੋਂ ਵੀ ਆਪਾਂ ਨੂੰ ਖਾਂਸੀ ਆਈ ਆ ਤੇ ਆਪਾਂ ਲੈ ਸਕਦੇ ਹਾਂ। ਕਈ ਵਾਰੀ ਜ਼ਿਆਦਾ ਖਾਂਸੀ ਵੀਰ ਜਾਂਦੀ ਹੈ, ਦਵਾਈਆਂ ਲੈ ਲੈ ਕੇ ਥੱਕ ਜਾਂਦੇ ਹਾਂ ਤੇ ਆਪਾਂ ਆਰਾਮ ਨਹੀਂ ਮਿਲਦਾ, ਤੇ ਇਹਦੇ ਨਾਲ ਆਰਾਮ ਮਿਲਦਾ ਆਪਾਂ ਨੂੰ। 4 ਕੁ ਦਿਨ ਖਾਣੀ ਆ, ਜਾਨੀ ਤੁਸੀਂ 4 ਡੰਗ ਸ਼ਾਮ ਨੂੰ ਰੋਜ਼ ਰੋਟੀ ਖਾਣ ਤੋਂ ਬਾਅਦ ਸੌਣ ਲੱਗਿਆ ਨੇ ਲੈਣੀ ਹੈ ਦਵਾਈ। ਤੇ 4 ਡੰਗ 5 ਡੰਗ ਤੁਸੀਂ ਖਾ ਸਕਦੇ ਆ, ਤੇ ਇਸ ਦੇ ਵਿੱਚ ਤੁਹਾਨੂੰ ਆਰਾਮ ਮਿਲ ਜੂਗਾ। ਲਓ ਜੀ ਆਪਾਂ ਇਹਨੂੰ ਡੱਬੀ ਦੇ ਵਿੱਚ ਪਾ ਕੇ ਰੱਖ ਲਾਂਗੇ, ਤੇ ਸਰਦੀ ਦੇ ਵਿੱਚ ਆਪਣੀ ਕੰਮ ਆਊਗੀ। ਜਦੋਂ ਵੀ ਆਪਾਂ ਨੂੰ ਖਾਂਸੀ ਲੱਗਦੀ ਹੈ ਤੇ ਆਪਾਂ ਖਾਂਸੀ ਦੀ ਦਵਾਈ ਘਰੇ ਰੱਖ ਲਈ ਆ ਬਣਾ ਕੇ, ਤੇ ਬਹੁਤ ਹੀ ਅਸਰਦਾਰ ਤੇ ਬਹੁਤ ਹੀ ਫਾਇਦੇਮੰਦ ਆ ਇਹ ਡੱਬੀ ਲੈ ਲਈ ਮੈਂ, ਇਹਦੇ ਵਿੱਚ ਰੱਖ ਲੂँਗੀ। ਥੋੜ੍ਹਾ ਜਿਹਾ ਕਾਗਜ਼ ਜਾਂ ਲੈ ਲਓ ਟੁਕੜਾ, ਉਹਦੇ ਵਿੱਚ ਲਪੇਟ ਕੇ ਇਹਨੂੰ ਰੱਖ ਲੈਣਾ। ਸਾਰੀ ਸਰਦੀ ਇਹ ਦਵਾਈ ਜਿਹੜੀ ਆਪਣੀ ਚੱਲੂਗੀ, ਖ਼ਰਾਬ ਨਹੀਂ ਹੁੰਦੀ। ਪਾਊਡਰ ਜਿਹਾ ਬਣਾ ਕੇ ਤੁਸੀਂ ਰੱਖ ਲਿਓ ਇਸ ਤਰ੍ਹਾਂ। ਠੀਕ ਆ ਜੀ, ਮਿਲਦੇ ਆਪਾਂ ਕਿਸੇ ਨਵੀਂ ਵੀਡੀਓ 'ਚ।